ਸਤਿ ਸ਼੍ਰੀ ਅਕਾਲ ਜੀ। ਵੈਲਕਮ ਆ ਤੁਹਾਡਾ ਦੇਸੀ ਕੈਨੇਡੀਅਨ ਟਰੱਕਰ ਉੱਤੇ। ਅਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਅਤੇ ਚੜ੍ਹਦੀ ਕਲਾ ਚਾਹੋਗੇ। ਇਸ ਵੀਡੀਓ 'ਚ ਆਪਣਾ ਸਫ਼ਰ ਸੀ ਟੋਰਾਂਟੋ ਟੂ ਕੈਲਗਰੀ, ਅਤੇ ਕੈਲਗਰੀ ਤੋਂ ਆਪਾਂ ਵਾਪਸੀ ਦਾ ਲੋਡ ਚੱਕਿਆ ਸ਼ਿਕਾਗੋ ਦਾ, ਅਤੇ ਸ਼ਿਕਾਗੋ ਤੋਂ ਆਪਾਂ ਵਾਪਸ ਆਏ ਟੋਰਾਂਟੋ। ਕੈਲਗਰੀ ਤੋਂ ਮੰਟਾਨਾ, ਵਾਇਮਿੰਗ ਅਤੇ ਸਾਊਥ ਡਕੋਟਾ ਹੁੰਦੇ ਆਪਣਾ ਸ਼ਿਕਾਗੋ ਦਾ ਸਫ਼ਰ ਕਿਵੇਂ ਦਾ ਰਿਹਾ, ਇਹ ਦੇਖਣ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਅਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਅਤੇ ਆਜੋ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਸਤਿ ਸ਼੍ਰੀ ਅਕਾਲ ਜੀ। ਨਵੇਂ ਵੀਕ ਤੇ ਨਵੇਂ ਦਿਨ ਚੱਲ ਪਏ ਆਪਾਂ ਨਵੇਂ ਟ੍ਰਿਪ ਆਪਣਾ ਨਵਾਂ, ਬਟ ਰੂਟ ਆਪਣਾ ਸੇਮ ਆ। ਆਪਾਂ ਚੱਲੇ ਕੈਲਗਰੀ, ਬਟ ਇਸ ਵਾਰੀ ਆਪਾਂ ਵਾਪਸੀ ਆਵਾਂਗੇ USA ਥਰੂ, ਕਿਉਂਕਿ ਆਪਾਂ ਟ੍ਰਾਇੰਗਲ ਲਾਉਣੀ ਆ। ਆਪਾਂ ਇੱਥੋਂ ਜਾਵਾਂਗੇ ਕੈਲਗਰੀ ਤੋਂ USA। ਉਹ ਅਜੇ ਆਪਾਂ ਨੂੰ ਅੱਗੇ ਕਨਫਰਮ ਨਹੀਂ ਆਪਾਂ ਕਿੱਥੇ ਜਾਣਾ, ਬਟ ਆਪਾਂ ਐਂਟਰ ਹੋਵਾਂਗੇ USA, ਤੇ USA ਤੋਂ ਕਰਾਂਗੇ ਵਾਪਸੀ ਟੋਰਾਂਟੋ ਦੀ, ਤੇ ਸ਼ੁਰੂ ਕਰਦੇ ਨਵਾਂ ਟ੍ਰਿਪ। ਵੈਦਰ ਬਿਲਕੁਲ ਸਾਫ਼ ਆ 2-3 ਦਿਨ ਦਾ। ਕੈਲਗਰੀ ਤੱਕ ਆਪਾਂ ਨੂੰ ਵੈਦਰ ਬਿਲਕੁਲ ਸਾਫ਼ ਆ, ਅੱਗੇ ਦਾ ਵੈਦਰ ਹਾਲੇ ਆਪਾਂ ਚੈੱਕ ਨਹੀਂ ਕੀਤਾ ਕਿਉਂਕਿ ਆਪਾਂ ਨੂੰ ਪਤਾ ਨਹੀਂ ਆਪਾਂ ਕਿੱਧਰ ਜਾਣਾ। ਤੇ ਚਲੋ ਫਿਰ ਟ੍ਰਿਪ ਸ਼ੁਰੂ ਕਰ ਦਿੰਦਾ। ਸਾਡੇ 2 ਵਜੇ ਆ, ਬਟ 401 ਤੇ ਟ੍ਰੈਫਿਕ ਹੁਣ ਹੀ ਹੋ ਗਿਆ। ਸ਼ਾਮ ਨੂੰ 6-7 ਵਜੇ ਤੱਕ ਆਹੀ ਹਾਲ ਰਹਿਣਾ ਹੁਣ 401 ਤੇ। ਸਵੇਰੇ ਵੀ ਇਹੀ ਹਾਲ ਹੁੰਦਾ 6 ਤੋਂ ਲੈ ਕੇ 9, 9:30, 10 ਵਜੇ ਤੱਕ। ਹੁਣ ਸ਼ਾਮ ਨੂੰ ਵੀ 7-8 ਵਜੇ ਤੱਕ ਇੱਦਾਂ ਟ੍ਰੈਫਿਕ ਰਹਿਣਾ 401 ਤੇ। ਹਾਂਜੀ, ਆਪਾਂ 401 ਤੋਂ 400 ਲੈਣਾ ਬੈਰੀ ਵਾਲਾ ਹਾਈਵੇ, ਬਟ ਉੱਧਰ ਥੋੜੀ ਅੱਗੇ ਟ੍ਰੈਫਿਕ ਕਰਕੇ ਮੈਂ 427 ਨਾਰਥ ਲਊਂਗਾ, ਫਿਰ ਲਊਂਗਾ 409 ਤੋਂ ਆਪਾਂ 401 ਲੈ ਕੇ ਫਿਰ ਨਾਲ ਹੀ 400 ਤੇ ਚੜ ਜਾਣਾ ਆਪਾਂ ਬੈਰੀ ਵਾਲੇ ਪਾਸੇ ਨੂੰ। ਉੱਧਰ ਥੋੜੀ ਟ੍ਰੈਫਿਕ ਜ਼ਿਆਦਾ ਕਰਕੇ ਮੈਂ ਥੋੜਾ ਇੱਧਰੋਂ ਸਾਈਡ ਤੋਂ ਨਿਕਲਣਾ। ਲੈ ਲਿਆ ਆਪਾਂ ਬੈਰੀ ਨੂੰ। ਆਪਾਂ 10-15 ਮਿੰਟ ਆਪਣੇ ਸੇਵ ਕਰ ਲਿਆ 409 ਤੇ ਘੁੰਮ ਕੇ ਆ ਕੇ। 401 ਤੇ ਤਾਂ ਕਾਫੀ ਜ਼ਿਆਦਾ ਡਿਲੇ ਸੀ, 15-20 ਮਿੰਟ ਬਚ ਗਏ ਆਪਣੇ। ਲੋਡ ਆਪਣੇ ਕੋਲ 3-4 ਪੈਲਟ ਹੀ ਆ, ਵੇਟ ਬਿਲਕੁਲ ਥੋੜਾ ਆ, 4-5 ਹਜ਼ਾਰ ਪਾਉਂਡ ਭਾਰ ਆ ਆਪਣੇ ਕੋਲ ਸਿਰਫ। ਇਹ ਲੋਡ ਦਾ ਚੱਕਰ ਇਹ ਆ ਕਿ ਇਹ ਲੋਡ ਆਪਾਂ ਨੂੰ ਨਾਲ ਦੀ ਨਾਲ ਟਰੈਕ ਕਰ ਰਹੇ ਆ, ਤੇ ਆਪਾਂ 200-300 ਮੀਲਾਂ ਤੱਕ ਆਪਾਂ ਕਿਤੇ ਰੁਕ ਨਹੀਂ ਸਕਦੇ। ਸਟਾਰਟਿੰਗ 'ਚ ਰੈੱਡ ਜ਼ੋਨ ਦੇ ਵਿੱਚ ਜੇ ਆਪਾਂ ਕਿਤੇ ਵੀ ਰੁਕਾਂਗੇ ਆਪਾਂ ਨੂੰ ਰਾਈਟ ਵੇ ਕਾਲ ਆ ਜਾਂਦੀ, ਰੀਜ਼ਨ ਪੁੱਛਦੇ ਕਿਉਂ ਰੁਕੇ, ਤੇ ਸਾਨੂੰ ਐਕਸਪਲੇਨ ਕਰਨਾ ਪੈਂਦਾ ਜੇ ਆਪਾਂ ਵਾਸ਼ਰੂਮ ਲਈ ਵੀ ਰੁਕੇ ਆ ਕਿਤੇ। 200-300 ਮੀਲ ਦੇ ਰੈੱਡ ਜ਼ੋਨ ਤੋਂ ਬਾਅਦ ਆਪਾਂ ਕਿਤੇ ਵੀ ਰੁਕ ਸਕਦੇ ਹਾਂ। ਇਸ ਕਰਕੇ ਹੁਣ ਆਪਾਂ 3-4 ਘੰਟੇ ਕਿਤੇ ਨਹੀਂ ਰੁਕਣਾ, ਲਗਾਤਾਰ ਹੀ ਡਰਾਈਵ ਕਰਨਾ। ਆਪਣੇ ਰਾਈਟ ਸਾਈਡ ਤੇ ਆ ਗਿਆ ਕੈਨੇਡਾ ਦਾ ਵੰਡਰਲੈਂਡ। ਹੁਣ ਤਾਂ ਇਹ ਬੰਦ ਪਿਆ, ਇਹ ਮਈ-ਜੂਨ ਤੋਂ ਲੈ ਕੇ ਅਕਤੂਬਰ ਤੱਕ ਖੁੱਲਦਾ। ਆਪਾਂ ਨੂੰ ਸਕੇਲ ਆ ਗਈ ਆ, ਬਟ ਬੰਦ ਆ। ਜੇ ਉਹ ਲਾਈਟਾਂ ਸਾਹਮਣੇ ਵਾਲੀਆਂ ਫਲੈਸ਼ ਕਰਦੀਆਂ ਹੁੰਦੀਆਂ ਫਿਰ ਆਪਾਂ ਨੂੰ ਅੰਦਰ ਜਾਣਾ ਪੈਣਾ ਸੀ, ਆਹ ਵਾਲੀਆਂ ਲਾਈਟਾਂ, ਬਟ ਹੁਣ ਇਹ ਬੰਦ ਆ, ਇਸ ਕਰਕੇ ਆਪਾਂ ਹੁਣ ਸਿੱਧਾ ਹੀ ਲੰਘ ਜਾਗੇ। ਆਪਾਂ ਪਹੁੰਚ ਗਏ ਬੈਰੀ। ਇੱਥੋਂ ਅੱਗੇ ਜਾ ਕੇ ਆਪਾਂ ਲਵਾਂਗੇ 11 ਹਾਈਵੇ। 17 ਹਾਈਵੇ ਜਾਂਦਾ ਆ ਸਡਬਰੀ ਨੂੰ ਸਿੱਧਾ, ਬਟ ਆਪਾਂ 11 ਲੈ ਕੇ ਵਾਇਆ ਕੋਕਰੇਨ ਜਾਣਾ। ਆਪਾਂ ਹੈਗੇ ਆ ਇੱਥੇ ਕਨੋਰਾ ਕੋਲ, ਡਰਾਈਡਨ ਤੋਂ ਅੱਗੇ ਰੁਕੇ ਸੀ ਆਪਾਂ ਇੱਥੇ ਰੈਸਟ ਏਰੀਏ 'ਚ। ਲੇਕ ਦਾ ਵਿਊ ਦੇਖੋ ਕਿੰਨਾ ਸੋਹਣਾ, ਬਟ ਲੇਕ ਜੰਮੀ ਪਈ ਹੈ ਉੱਪਰੋਂ, ਮੇ ਵੀ 1-1.5 ਇੰਚ ਪਾਣੀ ਜੰਮਿਆ ਹੋਇਆ। ਸਤਿ ਸ਼੍ਰੀ ਅਕਾਲ ਜੀ। ਇਸ ਵੀਕ ਆਪਾਂ ਨਵੇਂ ਟ੍ਰਿਪ ਤੇ ਆਏ ਆ, ਬਟ ਆਪਣਾ ਰੂਟ ਸੇਮ ਹੀ ਆ ਕੈਲਗਰੀ ਦਾ। ਕੈਲਗਰੀ ਆਪਾਂ ਡਿਲੀਵਰੀ ਕਰਤੀ ਆ,
ਤੇ ਮੈਂ ਇੱਥੇ ਹਾਲੇ ਵੇਟ ਕਰ ਰਿਹਾ ਸੀ ਅਗਲੀ ਪਿਕਅਪ ਦੀ। ਤੇ ਪਿੱਛੇ ਵਿਊ ਦੇਖੋ ਕਿੰਨਾ ਸੋਹਣਾ ਡਾਊਨਟਾਊਨ ਕੈਲਗਰੀ ਦਾ ਦਿਖ ਰਿਹਾ। ਸਵੇਰ ਦਾ ਟਾਈਮ ਆ। ਹਾਂਜੀ ਪਿਕਅਪ ਦੀ ਇਨਫੋਰਮੇਸ਼ਨ ਆਪਾਂ ਨੂੰ ਆ ਗਈ ਆ। ਆਪਾਂ ਚੱਕਣਾ ਫਰੋਜ਼ਨ ਲੋਡ ਲੈਥ ਬ੍ਰਿਜ ਤੋਂ, ਫ੍ਰੈਂਚ ਫਰਾਈਜ਼ ਚੱਕਣੀਆਂ ਆਪਾਂ, ਤੇ ਆਪਾਂ ਜਾਣਾ ਸ਼ਿਕਾਗੋ। ਡਿਲੀਵਰੀ ਕਰਾਂਗੇ ਆਪਾਂ ਸੰਡੇ ਸ਼ਿਕਾਗੋ, ਤੇ ਫਿਰ ਵਾਪਸ ਜਾਵਾਂਗੇ ਟੋਰਾਂਟੋ ਨੂੰ। ਤੇ ਹੁਣ ਆਪਾਂ ਲੈਥ ਬ੍ਰਿਜ ਚੱਲੇ ਆ ਪਿਕਅਪ ਕਰਨ, ਤੇ ਫਿਰ ਆਪਾਂ ਬਾਰਡਰ ਕ੍ਰਾਸ ਕਰਾਂਗੇ ਸਵੀਟ ਗਰਾਸ ਵਾਲਾ, ਮੰਟਾਨਾ 'ਚ ਐਂਟਰ ਹੋਵਾਂਗੇ ਆਪਾਂ USA। ਅੱਗੇ ਆ ਕੇ ਮਰਜ ਹੋ ਰਹੇ ਆ ਐਗਜ਼ਿਟ ਵਾਲੀ ਲਾਈਨ। ਇਹਨਾਂ ਕਰਕੇ ਟ੍ਰੈਫਿਕ ਹੋਇਆ। ਲਾਸਟ ਵੀਕ ਸਨੋ ਪਈ ਸੀ ਕੈਲਗਰੀ, ਬਟ ਸਾਰੀ ਮੈਲਟ ਹੋ ਗਈ, ਥੋੜੀ ਬਹੁਤ ਰਹਿ ਗਈ ਹੈ। ਹੈਗੇ ਆਪਾਂ ਅਲਬਰਟਾ 'ਚ, ਬਟ ਇਦਾਂ ਲੱਗ ਰਿਹਾ ਜਿੱਦਾਂ ਕਿਸੇ ਯੂਰਪ ਦੀ ਕੰਟਰੀ 'ਚ ਘੁੰਮ ਰਹੇ ਹੁੰਦੇ ਆ। ਇੱਧਰ ਸਾਈਡ ਤੇ ਪਹਾੜਾਂ ਦਾ ਬੜਾ ਵਧੀਆ ਵਿਊ ਆ ਰਿਹਾ। ਆਪਾਂ ਲੋਡ ਚੱਕਣਾ ਲੈਥ ਬ੍ਰਿਜ ਤੋਂ ਥੋੜਾ ਸਾਈਡ ਤੋਂ। ਤਾਂ ਆਪਾਂ ਕੈਲਗਰੀ ਤੋਂ ਹਾਈਵੇ 2 ਲੈ ਕੇ ਆਏ ਆ ਲੈਥ ਬ੍ਰਿਜ ਵਾਲੇ ਪਾਸੇ ਨੂੰ। ਤੇ ਲੈਥ ਬ੍ਰਿਜ ਤੋਂ ਪਹਿਲਾਂ ਆਪਾਂ ਛੋਟਾ ਹਾਈਵੇ ਲੈ ਲਿਆ 519 ਨੰਬਰ ਲੋਕਲ। ਖੇਤਾਂ ਦੇ ਪਿੰਡਾਂ ਵਿੱਚ ਦੀ ਜਾਊਗਾ ਇਹ। ਤੇ ਖੇਤ ਆਲਮੋਸਟ ਸਾਰੇ ਖਾਲੀ ਪਏ ਆ, ਫਸਲ ਸਾਰੀ ਵੱਢ ਹੋ ਗਈ ਆ। ਦੂਰ ਦੂਰ ਤੱਕ ਕੁਝ ਨਹੀਂ ਦਿਖ ਰਿਹਾ, ਖਾਲੀ ਪਏ ਖੇਤ ਸਾਰੇ। ਤਾਂ ਮਿਡ ਨਵੰਬਰ ਚੱਲ ਰਿਹਾ, ਉਹਦੇ ਅਕੋਰਡਿੰਗ ਤਾਂ ਕੈਲਗਰੀ ਦਾ ਵੈਦਰ ਬਹੁਤ ਵਧੀਆ ਹੈ। ਨਹੀਂ ਤਾਂ ਇੱਥੇ ਤਾਂ ਅਕਤੂਬਰ 'ਚ ਹੀ ਸਨੋ ਪੈ ਜਾਂਦੀ ਆ। ਇੱਕ ਦੋ ਵਾਰ ਸਨੋ ਪਈ ਹੈ, ਬਟ ਥੋੜੀ ਬਹੁਤੀ ਪਈ, ਉਹ ਮੈਲਟ ਹੋ ਗਈ ਸਾਰੀ। ਨਹੀਂ ਤਾਂ ਅਕਤੂਬਰ 'ਚ ਨਵੰਬਰ 'ਚ ਤਾਂ ਬਹੁਤ ਜ਼ਿਆਦਾ ਸਨੋ ਹੁੰਦੀ ਹੈ ਅਲਬਰਟਾ 'ਚ। ਉਹਦੇ ਅਕੋਰਡਿੰਗ ਵੈਦਰ ਬਿਲਕੁਲ ਸਹੀ ਆ ਹਾਲੇ। ਹਵਾ ਬਹੁਤ ਜ਼ਿਆਦਾ ਪੈ ਰਹੀ ਆ ਰਾਈਟ ਸਾਈਡ ਤੋਂ, ਧੱਕੇ ਮਾਰ ਰਹੀ ਟਰੱਕ ਨੂੰ। ਪਿਕਅਪ ਤੇ ਪਹੁੰਚ ਗਏ ਆਪਾਂ। ਤੇ ਰਸਤੇ 'ਚ 5-6 ਕਿਲੋਮੀਟਰ ਲਾਸਟ ਵਾਲੇ ਸਾਡੇ ਬਹੁਤ ਔਖੇ ਨਿਕਲੇ ਆ, ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲਣੀ ਸ਼ੁਰੂ ਹੋ ਗਈ ਸੀ। ਆ ਦੇਖੋ 77 ਕਿਲੋਮੀਟਰ ਆਵਰ ਦੀ ਗਸਟ ਚੱਲ ਰਹੀ ਆ, ਜਿਹੜੀ ਕਿ ਬਹੁਤ ਜ਼ਿਆਦਾ, ਕਿਉਂਕਿ ਆਪਣਾ ਟ੍ਰੇਲਰ ਵੀ ਖਾਲੀ ਆ। ਰਾਈਟ ਸਾਈਡ ਤੋਂ ਇਦਾਂ ਹਵਾ ਧੱਕਾ ਮਾਰ ਰਹੀ ਸੀ, ਇਦਾਂ ਲੱਗਦਾ ਸੀ ਕਿ ਆਪਣਾ ਟ੍ਰੇਲਰ ਉਲਟ ਜਾਣਾ। ਆਪਾਂ ਹੌਲੀ ਹੋ ਕੇ 4-ਵੇ ਫਲੈਸ਼ਰ ਲਾ ਕੇ ਇੱਥੇ ਪਹੁੰਚ ਗਏ ਆ। ਚਲੋ ਹੁਣ ਚੈੱਕ ਇਨ ਕਰ। ਪਿਕਅਪ ਤੇ ਪਹੁੰਚ ਕੇ ਨਵਾਂ ਹੀ ਮਸਲਾ ਬਣ ਗਿਆ।
ਚੈੱਕ ਇਨ ਕਰਨ ਗਿਆ ਸੀ, ਸ਼ਿਪਰ ਕਹਿ ਰਿਹਾ ਕਿ ਤੁਹਾਡੀ ਪਿਕਅਪ ਕੱਲ ਸੀ, ਮਤਲਬ ਲੰਘੇ ਕੱਲ ਯੈਸਟਰਡੇ, ਤੇ ਤੁਹਾਡਾ ਲੋਡ ਹੋਣਾ ਨਹੀਂ, ਉਹ ਤੁਹਾਨੂੰ ਅਪੁਆਇੰਟਮੈਂਟ ਰੀਸਕੈਜੂਲ ਕਰਾਉਣੀ ਪੈਣੀ ਆ। ਤੇ ਅੱਜ ਹੈਗਾ ਫਰਾਈਡੇ, ਕੱਲ੍ਹ ਨੂੰ ਸੈਟਰਡੇ ਆ, ਤੇ ਗੱਲ ਮੰਡੇ ਤੇ ਚੱਲ ਜਾਣੀ ਆ। ਤੇ ਜੇ ਆਪਣਾ ਲੋਡ ਅੱਜ ਨਾ ਹੋਇਆ ਤੇ ਆਪਾਂ ਇੱਥੇ ਸਟਕ ਹੋ ਜਾਣਾ। ਇਹਦੇ 'ਚ ਸਾਡੀ ਤਾਂ ਕੋਈ ਗਲਤੀ ਨਹੀਂ, ਕਿਉਂਕਿ ਆਪਾਂ ਜਿਹੜਾ ਲੋਡ ਡਿਲੀਵਰ ਕਰਕੇ ਆਏ ਆ ਉਹਦੀ ਅਪੁਆਇੰਟਮੈਂਟ ਅੱਜ ਸਵੇਰੇ 8 ਵਜੇ ਸੀ, ਆਪਾਂ ਤਾਂ ਉਹਦੇ ਅਕੋਰਡਿੰਗ ਆਏ ਆ। ਚਲੋ ਹੁਣ ਦੇਖਦੇ ਆ, ਡਿਸਪੈਚ ਨੂੰ ਕੀਤੀ ਆ ਕਾਲ, ਉਹ ਕਹਿੰਦੇ ਥੋੜਾ ਟਾਈਮ ਦਿਓ ਸਾਨੂੰ, ਕਰਦੇ ਆ ਕੁਛ, ਫਿਰ ਦੱਸਦੇ ਆ, ਤਾਂ ਫਿਰ ਪਤਾ ਲੱਗੂ ਕੀ ਕਰਨਾ। ਆਪਾਂ ਹੁਣ ਵੇਟ ਹੀ ਕਰ ਸਕਦੇ ਆ, ਇਸ ਤੋਂ ਜ਼ਿਆਦਾ ਆਪਾਂ ਕੀ ਕਰ ਸਕਦੇ। ਸਤਿ ਸ਼੍ਰੀ ਅਕਾਲ ਜੀ, ਹੋ ਗਈ ਅਗਲੀ ਸਵੇਰ ਤੇ ਆਪਾਂ ਪਹੁੰਚ ਗਏ ਆ ਮੰਟਾਨਾ 'ਚ। ਤੇ ਕੱਲ ਆਪਣਾ ਲੋਡ ਦਾ ਜਿਹੜਾ ਮਸਲਾ ਪਿਆ ਸੀ, ਉਹ ਰਾਤੀ ਆਪਾਂ ਨੂੰ ਲੋਡ ਮਿਲਿਆ ਫਿਰ 12-1 ਵਜੇ। ਆਪਣੀ ਅਪੁਆਇੰਟਮੈਂਟ ਉਹਨਾਂ ਨੇ ਰੀਸਕੈਜੂਲ ਕਰਵਾ ਕੇ ਸਾਨੂੰ ਲੋਡ ਦਿੱਤਾ ਰਾਤੀ 11-12 ਵਜੇ। ਤੇ ਫਿਰ ਮੇਰਾ ਕੋ ਡਰਾਈਵਰ ਉੱਥੋਂ ਡਰਾਈਵ ਕਰਕੇ ਆ ਗਿਆ ਸੀ, ਤੇ ਮੈਂ ਤਾਂ ਸੌਂ ਗਿਆ ਸੀ। ਮੈਂ ਹੁਣੇ ਉੱਠਿਆ, ਹੁਣ ਆਪਾਂ ਹੈਗੇ ਮੰਟਾਨਾ 'ਚ। ਰਾਤੀ ਆਪਾਂ ਨੂੰ ਮੈਨੂੰ ਲੱਗਦਾ 1-2 ਵਜੇ ਤੱਕ ਆਪਾਂ ਬਾਰਡਰ ਕ੍ਰਾਸ ਕੀਤਾ ਸੀ, ਸਵੀਟ ਗਰਾਸ ਵਾਲਾ। ਮੈਂ ਪਹਿਲੀ ਵਾਰੀ ਇਸ ਰੂਟ ਤੇ ਆਇਆ ਇੱਧਰੋਂ, ਮਤਲਬ ਕਿ ਕੈਲਗਰੀ ਵਾਲੇ ਪਾਸਿਓਂ। ਵੈਸੇ ਤਾਂ ਮੈਂ ਉੱਧਰੋਂ 90 ਤੇ ਆਇਆ ਹੋਇਆ ਪਿੱਛੋਂ, ਆਪਣੇ ਸਿਆਟਲ ਤੋਂ, ਬਟ ਇੱਧਰੋਂ ਮੈਂ ਪਹਿਲੀ ਵਾਰੀ ਆਇਆ। ਸਵੀਟ ਗਰਾਸ ਵਾਲਾ ਬਾਰਡਰ ਮੈਂ ਪਹਿਲੀ ਵਾਰ ਕ੍ਰਾਸ ਕੀਤਾ। ਤੇ ਹੁਣ ਮੇਰੀ ਸ਼ਿਫਟ ਸਟਾਰਟ ਹੋਣ ਲੱਗੀ ਆ, ਤੇ ਹੁਣ ਆਪਾਂ ਚੱਲਦੇ ਹਾਂ। ਤੇ ਆਪਾਂ ਸਕੇਲ ਕਰਾ ਲਈ, ਆਪਣਾ ਵੇਟ ਥੋੜਾ ਜਿਹਾ 1 ਐਕਸਲ ਤੇ ਜ਼ਿਆਦਾ ਸੀ, ਉਹ ਆਪਾਂ ਐਡਜਸਟ ਕਰ ਲਿਆ ਆ, ਤੇ ਆਪਾਂ ਸਕੇਲ ਕਰਾ ਲਈ ਆ। ਕਿਉਂਕਿ ਪਿੱਛੇ ਆਪਾਂ ਨੂੰ ਕੋਈ ਸਕੇਲ ਨਹੀਂ ਆਈ, ਤੇ ਆਪਾਂ ਨੂੰ ਇੱਥੇ ਆ ਗਈ ਹੁਣ ਸਕੇਲ ਮਿਲੀ, ਤੇ ਆਪਾਂ ਵੇਟ ਐਡਜਸਟ ਕਰ ਲਿਆ। ਤੇ ਆਪਾਂ ਚੜੇ ਹੀ ਆ ਹਾਈਵੇ ਤੇ, ਆਪਾਂ ਨੂੰ ਸਕੇਲ ਆ ਗਈ ਅੱਗੇ, ਸਕੇਲ ਖੁੱਲੀ ਆ। ਆਪਾਂ ਬਿਲਿੰਗਸ ਕ੍ਰਾਸ ਕੀਤਾ ਮੰਟਾਨਾ 'ਚ, ਤੇ ਇੱਥੋਂ ਆਪਣੀਆਂ 2 ਆਪਸ਼ਨਾਂ ਸੀ। ਆਪਾਂ 90 ਲੈ ਕੇ ਵੀ ਜਾ ਸਕਦੇ ਹਾਂ, ਤੇ 94 ਲੈ ਕੇ ਵੀ ਜਾ ਸਕਦੇ ਹਾਂ ਸ਼ਿਕਾਗੋ ਨੂੰ। ਬਟ ਆਪਾਂ 90 ਲਿਆ, ਕਿਉਂਕਿ ਇੱਧਰ ਲਵ ਦੇ ਟਰੱਕ ਸਟਾਪ ਜ਼ਿਆਦਾ ਆਉਂਦੇ ਆ। 94 ਤੇ ਥੋੜੇ ਲਵ ਦੇ ਟਰੱਕ ਸਟਾਪ ਘੱਟ ਆ। ਸਫ਼ਰ ਆਪਣਾ ਆਲਮੋਸਟ ਸੇਮ ਆ, ਬਟ ਆਪਾਂ 90 ਲੈ ਕੇ ਜਾ ਰਹੇ ਹਾਂ ਹੁਣ ਸ਼ਿਕਾਗੋ ਨੂੰ। ਇੱਥੇ ਲੋਕੀ ਪਤਾ ਨਹੀਂ ਕੀ ਕੰਮਕਾਰ ਕਰਦੇ ਹੋਣਗੇ, ਕੋਈ ਖੇਤੀ ਨਹੀਂ ਲੱਗ ਰਹੀ, ਕੋਈ ਕੁਛ ਨਹੀਂ, ਸਿਰਫ ਗਾਵਾਂ ਛੱਡੀਆਂ ਲੋਕਾਂ ਨੇ ਦੂਰ ਦੂਰ ਤੱਕ। ਲੱਗਦਾ ਬੀਫ ਪ੍ਰੋਡਿਊਸ ਹੁੰਦਾ ਹੋਣਾ ਇੱਥੇ ਮੰਟਾਨਾ 'ਚ ਕਾਫੀ। ਹੋਰ ਤਾਂ ਇੱਥੇ ਖੇਤੀ ਖੂਤੀ ਜਾਂ ਕੋਈ ਹੋਰ ਕੰਮਕਾਰ ਤਾਂ ਦਿਖ ਨਹੀਂ ਰਿਹਾ, ਗਾਵਾਂ ਹੀ ਦਿਖਦੀਆਂ ਕਿਤੇ ਦੂਰ ਦੂਰ ਤੱਕ। ਆਪਾਂ ਇੱਥੇ ਹਾਈਵੇ ਦੇ ਨਾਲ ਇੱਕ ਟਰਨ ਆਊਟ ਤੇ ਰੁਕੇ ਸੀਗੇ। ਇੱਥੇ ਵਿਊ ਦੇਖੋ ਕਿੰਨਾ ਸੋਹਣਾ ਪਿੱਛੇ। ਉਹ ਥੱਲੇ ਇੱਕ ਪਿੰਡ ਵੀ ਦਿਖ ਰਿਹਾ, ਕਾਫੀ ਘਰ ਆ ਉੱਥੇ। ਇਹ ਲੋਕਾਂ ਦੀ ਲਾਈਫ ਪਤਾ ਨਹੀਂ ਕਿਵੇਂ ਹੋਊਗੀ, ਕੀ ਕੰਮਕਾਰ ਕਰਦੇ ਹੋਣਗੇ। ਕਿੰਨੀ ਸੋਹਣੀ ਜਗ੍ਹਾ ਤੇ ਬੈਠੇ ਆ ਇਹ,
ਵਿੰਟਰ 'ਚ ਬਟ ਇੱਥੇ ਸਨੋ ਬਹੁਤ ਪੈਂਦੀ। ਆਪਾਂ ਹੈਗੇ ਵਾਇਮਿੰਗ 'ਚ, ਆਪਾਂ ਮੰਟਾਨਾ ਤੋਂ ਵਾਇਮਿੰਗ 'ਚ ਐਂਟਰ ਹੋ ਗਏ ਆ ਤੇ ਅੱਗੇ ਆਪਾਂ ਸਾਊਥ ਡਕੋਟਾ 'ਚ ਐਂਟਰ ਹੋਵਾਂਗੇ 1.5-2 ਘੰਟੇ ਤੱਕ। ਉਹ ਪਿੱਛੇ ਜਿਹੜੇ ਪਹਾੜ ਦੇਖ ਰਹੇ ਪਿੰਡ ਤੋਂ, ਉਹਨਾਂ ਤੇ ਟ੍ਰੇਲ ਬਣੀ ਹੋਈ ਆ। ਆਹ ਟ੍ਰੇਲ ਦੀ ਹਿਸਟਰੀ ਲਿਖੀ ਹੋਈ ਆ, ਦਾ ਬੋਜ਼ਮੈਨ ਟ੍ਰੇਲ। ਆਹ ਦੇਖੋ, ਆ ਸਾਰਾ ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਹੋਈ ਆ। ਟਾਈਮ ਇੱਥੇ 10:30 ਦਾ ਹੋਇਆ ਤੇ ਵੈਦਰ ਬਿਲਕੁਲ ਸਾਫ਼ ਅੱਜ, ਕੋਈ ਸਨੋ ਨਹੀਂ, ਕੋਈ ਮੀਂਹ ਨਹੀਂ, ਕੋਈ ਕੁਛ ਨਹੀਂ ਤੇ ਟੈਂਪਰੇਚਰ ਪਲੱਸ 'ਚ ਆ, ਬਿਲਕੁਲ ਵਧੀਆ ਵੈਦਰ ਆ ਤੇ ਕਾਫੀ ਸੋਹਣਾ ਵਿਊ ਇੱਥੇ ਦਿਖ ਰਿਹਾ। ਤੇ ਹੁਣ ਆਪਾਂ ਚੱਲਦੇ ਆਂ। ਆਪਾਂ ਰੁਕੇ ਸੀ ਇੱਥੇ ਟਰੱਕ ਸਟਾਪ ਤੇ ਅੱਧੇ ਘੰਟੇ ਵਾਲੀ ਬ੍ਰੇਕ ਪਾਉਣ ਲਈ। ਆਪਾਂ ਇਸ ਟਾਈਮ ਹੈਗੇ ਆ ਰੈਪਿਡ ਸਿਟੀ ਸਾਊਥ ਡਕੋਟਾ 'ਚ ਤੇ ਟਾਈਮ ਇੱਥੇ ਆਲਮੋਸਟ ਹੋ ਗਿਆ 2:30 ਵੱਜ ਗਏ ਆ ਦੁਪਹਿਰ ਦੇ। ਤੇ ਇੱਥੇ ਅੰਦਰ ਸਾਬੇ ਆ, ਸਾਬੇ ਖਾਣੇ ਆ ਤੇ ਫਿਰ ਆਪਾਂ ਚੱਲਦੇ ਆ। ਆਪਾਂ ਪਾਇਲਟ ਦੇ ਟਰੱਕ ਸਟਾਪ ਤੇ ਰੁਕੇ ਆ ਕਿਉਂਕਿ ਇੱਥੇ ਸਾਬੇ ਸੀਗਾ, ਅੱਗੇ ਲਾਓ ਤੇ ਸਾਬੇ ਹੈ ਨਹੀਂ ਸੀ, ਆਪਾਂ ਇਸ ਕਰਕੇ ਪਾਇਲਟ ਦੇ ਬ੍ਰੇਕ ਮਾਰ ਲਈ। ਸਾਊਥ ਡਕੋਟਾ ਵੀ ਆਲਮੋਸਟ ਵਾਇਮਿੰਗ ਵਰਗਾ ਹੀ ਆ। ਇੱਥੇ ਵੀ ਕੋਈ ਖੇਤੀ ਖੂਤੀ ਤਾਂ ਹੈ ਨਹੀਂ, ਸਾਰੇ ਇਦਾਂ ਹੀ ਖਾਲੀ ਪਿਆ ਆਲੇ ਦੁਆਲੇ। ਕਿਤੇ ਕਿਤੇ ਗਾਵਾਂ ਮੱਝਾਂ ਹੀ ਦਿਖਦੀਆਂ ਤੁਰੀਆਂ ਫਿਰਦੀਆਂ, ਉਹ ਵੀ ਬੀਫ ਵਾਲੀਆਂ ਹੀ ਲੱਗ ਰਹੀਆਂ, ਦੁੱਧ ਵਾਲੀਆਂ ਤਾਂ ਉਹ ਵੀ ਨਹੀਂ ਲੱਗਦੀਆਂ। ਮਤਲਬ ਕੋਈ ਖੇਤੀਬਾੜੀ ਤਾਂ ਨਹੀਂ ਮੈਨੂੰ ਲੱਗ ਰਿਹਾ ਇੱਥੇ ਕਿਤੇ ਖੇਤੀਬਾੜੀ ਹੁੰਦੀ ਹੈ। ਸਾਰੇ ਖੇਤ ਦੀ ਦੂਰ ਦੂਰ ਤੱਕ ਖਾਲੀ ਪਏ ਆ, ਕੁਛ ਨਹੀਂ ਹੈਗਾ। ਆਪਾਂ 90 ਤੇ ਜਾ ਰਹੇ ਆ ਇੰਟਰਸਟੇਟ I-90 ਤੇ। ਇਹਦੇ ਤੇ ਟ੍ਰੈਫਿਕ ਬਹੁਤ ਘੱਟ ਆ, ਟਰੱਕਾਂ ਵਾਲਾ ਵੀ ਕੋਈ ਕੋਈ ਮਿਲ ਰਿਹਾ, ਗੱਡੀਆਂ ਵੀ ਬਹੁਤ ਘੱਟ ਆ। 80 ਤੇ ਹਾਲੇ ਫਿਰ ਵੀ ਟਰੱਕ ਮਿਲ ਜਾਂਦੇ ਕਾਫੀ। 40 ਸਭ ਤੋਂ ਬਿਜ਼ੀ ਚੱਲਦਾ ਆ। 90 ਤੇ ਤਾਂ ਆਪਾਂ ਨੂੰ ਕੋਈ ਟਰੱਕ ਨਹੀਂ ਮਿਲ ਰਿਹਾ, ਕੋਈ 2-4 ਹੀ ਅੱਗੇ ਪਿੱਛੇ ਆ ਰਿਹਾ ਆਪਣੇ। ਇਹ ਤਾਂ ਖਾਲੀ ਆ। 40 ਤੇ ਬਹੁਤ ਜ਼ਿਆਦਾ ਟਰੱਕ ਹੁੰਦੇ ਆ, 80 ਤੇ ਵੀ ਠੀਕ ਹੁੰਦੇ ਆ, ਬਟ 90 ਤੇ ਤਾਂ ਟ੍ਰੈਫਿਕ ਬਹੁਤ ਘੱਟ ਆ। 90 ਤੇ ਸਨੋ ਬਹੁਤ ਜ਼ਿਆਦਾ ਪੈਂਦੀ ਆ ਵਿੰਟਰ 'ਚ। ਹਾਲੇ ਤੱਕ ਤਾਂ ਵੈਦਰ ਠੀਕ ਆ ਬਿਲਕੁਲ, ਨਹੀਂ ਤਾਂ ਸਾਊਥ ਡਕੋਟਾ, ਮੰਟਾਨਾ, ਅੱਗੇ ਵਾਸ਼ਿੰਗਟਨ, ਇਹ ਸਾਰੇ ਸਨੋ ਪੈਂਦੀ ਬਹੁਤ ਜ਼ਿਆਦਾ ਵਿੰਟਰ 'ਚ। ਬਟ ਹਾਲੇ ਤੱਕ ਵੈਦਰ ਠੀਕ ਆ ਬਿਲਕੁਲ। ਨਵੰਬਰ ਚੱਲ ਰਿਹਾ, ਮਿਡ ਨਵੰਬਰ 'ਚ ਵੈਦਰ ਉਹਦੇ ਹਿਸਾਬ ਨਾਲ ਤਾਂ ਬਿਲਕੁਲ ਸਹੀ ਆ। ਅੱਜ 14-15 ਡਿਗਰੀ ਪਲੱਸ 'ਚ ਟੈਂਪਰੇਚਰ ਆ, ਮਤਲਬ ਬਿਲਕੁਲ ਨੋਰਮਲ ਟੈਂਪਰੇਚਰ ਆ। ਗੁੱਡ ਮਾਰਨਿੰਗ ਜੀ। ਆਪਾਂ ਪਹੁੰਚ ਗਏ ਸ਼ਿਕਾਗੋ ਤੇ ਆਪਣੀ ਡਿਲੀਵਰੀ ਵੈਸੇ ਜਿਹੜੀ ਆਪਾਂ ਲੈ ਕੇ ਆਏ ਸੀ ਲੋਡ ਲੈਥਬ੍ਰਿਜ ਤੋਂ, ਉਹਦੀ ਕੱਲ੍ਹ ਨੂੰ ਸੀ। ਇਸ ਕਰਕੇ ਆਪਾਂ ਉਹ ਟ੍ਰੇਲਰ ਹੁਣ ਕਿਸੇ ਹੋਰ ਨੂੰ ਦੇ ਦਿੱਤਾ, ਸਿੰਗਲ ਡਰਾਈਵਰ ਨੂੰ। ਉਹ ਕਰੂਗਾ ਉਹਦੀ ਡਿਲੀਵਰੀ ਕੱਲ੍ਹ ਨੂੰ, ਕਿਉਂਕਿ ਉਹਦੀ ਬੁੱਕ ਮੁੱਕੀ ਹੋਈ ਸੀ। ਉਹ 36 ਘੰਟੇ ਆਪਣਾ ਰੀਸੈਟ ਕਰ ਰਿਹਾ ਸੀ ਬੁੱਕ, ਇਸ ਕਰਕੇ ਉਹ ਕੱਲ੍ਹ ਨੂੰ ਡਿਲੀਵਰੀ ਕਰ ਦੂਗਾ। ਤੇ ਅਸੀਂ ਹੁਣ ਖਾਲੀ ਟ੍ਰੇਲਰ ਲੈ ਕੇ ਚੱਲੇ ਆ ਵਾਪਸ ਟੋਰਾਂਟੋ ਨੂੰ। ਸ਼ਾਵਰ ਲੈ ਕੇ ਆਏ ਆ ਤੇ ਨਾਲੇ ਕੌਫੀ ਲੈ ਕੇ ਆਏ ਆ। ਵੈਦਰ ਵਧੀਆ ਹੈ ਇੱਥੇ ਵੀ, ਕੋਈ ਜ਼ਿਆਦਾ ਠੰਡ ਨਹੀਂ ਹੈਗੀ। ਆਪਾਂ ਇਸ ਟਾਈਮ ਹੈਗੇ ਸ਼ਿਕਾਗੋ। ਆਪਾਂ ਸ਼ਿਕਾਗੋ ਦੇ ਬਾਰ-ਬਾਰ ਦੀ ਨਿਕਲ ਜਾਣਾ 294 ਲੈ ਕੇ। ਅੱਗੇ ਜਾ ਕੇ ਆਪਾਂ 94 'ਚ ਮਰਜ ਹੋ ਜਾਵਾਂਗੇ, ਫੇਰ ਜਾਵਾਂਗੇ ਆਪਾਂ ਵਿੰਡਸਰ ਨੂੰ। ਆਪਣਾ 8-9 ਘੰਟੇ ਦਾ ਸਫ਼ਰ ਰਹਿ ਗਿਆ ਟੋਰਾਂਟੋ ਤੱਕ ਦਾ। ਅੱਜ ਵੈਸੇ ਸਾਨੂੰ ਸ਼ਿਕਾਗੋ 'ਚ ਕੋਈ ਟ੍ਰੈਫਿਕ ਨਹੀਂ ਮਿਲੀ ਕਿਉਂਕਿ ਅੱਜ ਸੰਡੇ ਆ, ਨਹੀਂ ਤਾਂ ਇੱਥੇ ਤਾਂ 1-2 ਘੰਟੇ ਐਕਸਟਰਾ ਲੱਗਦੇ ਹੀ ਲੱਗਦੇ। ਸ਼ਿਕਾਗੋ 'ਚ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ, ਬਟ ਅੱਜ ਬਿਲਕੁਲ ਟ੍ਰੈਫਿਕ ਨਹੀਂ ਹੈਗਾ। ਸ਼ਿਕਾਗੋ ਦਾ ਡਾਊਨਟਾਊਨ ਆਪਣੇ ਲੈਫਟ ਸਾਈਡ ਤੇ ਰਹਿ ਗਿਆ ਕਿਉਂਕਿ 294 ਥੋੜਾ ਵੈਸਟ ਵਾਲੇ ਪਾਸੇ ਦੀ ਹੋ ਕੇ ਨਾਰਥ ਤੋਂ ਸਾਊਥ ਨੂੰ ਨਿਕਲ ਜਾਂਦਾ ਹੈ। ਤੇ ਆਪਾਂ ਬਾਹਰੋਂ ਬਾਹਰ ਨਿਕਲ ਗਏ। ਆਪਾਂ 90 ਲੈ ਕੇ ਵੀ ਜਾ ਸਕਦੇ ਸੀ ਸ਼ਿਕਾਗੋ ਡਾਊਨਟਾਊਨ ਦੇ ਵਿੱਚ ਦੀ, ਬਟ ਆਪਾਂ ਥੋੜਾ ਬਾਹਰੋਂ ਬਾਹਰ ਨਿਕਲ ਜਾਣਾ ਹੁਣ।
ਆਪਾਂ ਪਹੁੰਚ ਗਏ ਮਿਸੀਸਾਗਾ। 10 ਮਿੰਟ 'ਚ ਆਪਾਂ ਪਹੁੰਚ ਜਾਣਾ ਯਾਰਡ 'ਚ। ਟਰੱਕ ਟ੍ਰੇਲਰ ਆਪਾਂ ਛੱਡਤਾ ਯਾਰਡ 'ਚ ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਇਸ ਵੀਕ ਆਪਣਾ ਟ੍ਰਿਪ ਵਧੀਆ ਰਿਹਾ। ਸਾਰਾ ਹਫਤਾ ਵੈਦਰ ਸਾਨੂੰ ਵਧੀਆ ਮਿਲਿਆ, ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਨਵੀਂ ਵੀਡੀਓ